ਮਸਾ ਸਵੇਰ ਦਾ ਕੰਮ ਮੁੱਕਿਆ। ਕੰਮ ਕਹਿੰਦਾ ਮੁੱਕਿਆ, ਅੱਧੇ ਘੰਟੇ ਨੂੰ ਫੇਰ ਰੋਟੀ ਦਾ ਟਾਈਮ ਹੋਇਆ ਪਿਆ। ਸਬਜ਼ੀ ਸਮਝ ਚ ਨਹੀਂ ਆਉਂਦੀ ਕੀ ਧਰਨਾ ਕੀ ਨਹੀਂ ਧਰਨਾ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਮੇਰੇ ਤਾਂ ਰਸੋਈ ਚ ਬੜਿਆ ਨਹੀਂ ਜਾਂਦਾ ਹੈਗਾ। ਜੇ ਗੋਭੀ ਬਣਾ ਲਓ ਇਹਨਾਂ ਦਾ ਮੂੰਹ ਬਣ ਜਾਂਦਾ, ਕੱਦੂ ਬਣਾ ਲਓ ਛੋਟੇ ਦਾ ਮੂੰਹ ਬਣ ਜਾਂਦਾ, ਤੋਰੀਆਂ ਧਰ ਲਓ ਜਵਾਕ ਨਹੀਂ ਖਾਂਦੇ, ਧਰੇ ਤਾਂ ਧਰੇ ਕੀ ਬੰਦਾ। ਕੋਈ ਵਿਆਹ ਵੀ ਨਹੀਂ ਆਉਂਦਾ, ਪਿਛਲਾ ਸਾਲ ਜ਼ਿਆਦਾ ਵਧੀਆ ਨਹੀਂ ਸੀ, ਕਿੰਨੇ ਵਿਆਹ ਆਏ ਸੀ ਨਾ ਆਪਾਂ ਨੂੰ, ਹੁਣ ਤਾਂ ਕੋਈ ਵਿਆਹ ਹੀ ਨਹੀਂ ਆ ਰਿਹਾ ਹੈਗਾ। ਮਤਲਬ ਵਿਆਹ ਹੋਵੇ ਕਹਿੰਦੇ ਨੇ ਰੋਟੀ ਓ ਖਾਇਆ ਜਾਂਦਾ, ਵਿਆਹ 36 ਚੀਜ਼ਾਂ ਹੁੰਦੀਆਂ ਨੇ ਉੱਥੇ। ਹੋਰ ਇੱਕ ਅੱਧੇ ਦਿਨ ਦੀ ਤਾਂ ਛੁੱਟੀ ਮਿਲ ਜਾਂਦੀ ਹੈ ਗਰਮੀ ਦੇ ਵਿੱਚ, ਹੁਣ ਤਾਂ ਆ ਲੋਕਡਾਊਨ ਕਾਹਦਾ ਹੋਇਆ ਪੁੱਛੋ ਹੀ ਨਾ, ਸਾਰਾ ਦਿਨ ਆਪ ਕਰੀ ਚੱਲੋ ਖੱਪੀ ਚੱਲੋ। ਫਿਰ ਤਾਂ ਸਟਾਂਜਵੇ ਬਣਾ ਲਿਆ। ਬਣਾ ਲਿਓ ਨੀ ਮੰਮੀ। ਹਾਂ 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 ਉਹ ਕੋਈ ਨਾ ਯਾਰ, ਮੈਂ ਸਮਝਦਾ ਯਾਰ, ਠੀਕ ਹੈ ਤੇਰਾ ਵੀ ਕੋਈ ਕੀ ਕਸੂਰ ਆ ਭਰਾ ਵਿੱਚ, ਚੱਲ ਚੰਗਾ। ਕੀ ਹੋ ਗਿਆ? ਉਹ ਯਾਰ ਨੋਨੂ ਨੀ, ਹਾਂ ਉਹਦਾ ਵਿਆਹ ਹੈ ਕਦੋਂ? ਐਤਵਾਰ ਨੂੰ। ਫਿਰ ਤੁਸੀਂ ਕਦੇ ਮੂੰਹ ਬਣਾਇਆ ਹੋਇਆ? ਮਸਾ ਦਾ ਵਿਆਹ ਆਇਆ, ਆਪਾਂ ਨੂੰ ਨਹੀਂ ਸੱਦਿਆ। ਕਿਉਂ? ਟੋਟਲ 50 ਬੰਦੇ ਹੋਣੇ ਚਾਹੀਦੇ ਆ। ਫਿਰ ਆਪਾਂ ਤਾਂ ਖਾਸ ਆ ਉਹਦੇ। ਬਹੁਤ ਖਾਸ ਆ, ਤੁਹਾਡਾ ਤਾਂ ਬੈਸਟ ਫਰੈਂਡ ਆ। ਉਹ ਚਾਰ ਤਾਂ ਉਹਦੇ ਮਾਮੇ ਨੇ ਯਾਰ, ਚਾਰ ਮਾਮੇ ਚਾਰ ਮਾਮੀਆਂ ਹੋ ਗਈਆਂ, ਬਾਕੀ ਉਹਦੇ ਆਂਢੀ ਗੁਆਂਢੀ ਹੋ ਗਏ ਜਿਹੜੇ ਉਹਦੇ ਨਾਲ ਹੁੰਦੇ ਨੇ, ਕਿ ਬਾਕੀ ਉਹਦਾ ਜਿਹੜਾ ਨਾਲ ਕੰਮ ਕਰਦਾ ਸਟਾਫ ਉਹ ਹੋ ਗਿਆ ਨਾ। ਆਂਢੀ ਗੁਆਂਢੀ ਜ਼ਰੂਰੀ ਆ ਕਿ ਦੋਸਤ ਜ਼ਰੂਰੀ ਆ? ਹਰ ਕਿਸੇ ਤੁਹਾਡੇ ਨਾਲ ਜਾਂਦਾ, ਖਾਂਦਾ ਪੀਂਦਾ ਤਾਂ ਤੁਹਾਡੇ ਨਾਲ ਆ। ਲੈ ਤੂੰ ਕਹਿ ਦੇ, ਤੂੰ ਕਹਿ ਦੇ, ਤੂੰ ਗੱਲ ਕਰ ਲੈ। ਨਾ ਮੈਂ ਕਹਿੰਦੀ ਚੰਗੀ ਲੱਗਦੀ ਆ। ਫੇਰ ਮੈਂ ਕਹਿੰਦਾ ਚੰਗਾ ਲੱਗਦਾ ਨਾ, ਕਿਉਂਕਿ ਬੇਇੱਜ਼ਤੀ ਕਰਨ ਨੂੰ ਮੈਂ ਹੀ ਰੱਖਿਆ ਹੋਇਆ। ਨਹੀਂ ਸੱਦਣਾ ਹੋਊਗਾ ਅਗਲੇ ਨੇ ਯਾਰ, ਨਹੀਂ ਖਾਸ ਚਾਹੁੰਦੇ ਆਪਾਂ। ਨਾਲ ਕਹਿ ਕੇ ਕਹਾਇਆ ਕਾਹਦਾ ਵਿਆਹ ਜਾਣਾ ਹੋਇਆ? ਉਹ ਜਾਣ ਦੀ ਗੱਲ ਨਹੀਂ, ਇਹੋ ਜਿਹਾ ਤੇਰਾ ਦੋਸਤ ਆ, ਇੰਨੀ ਕੁ ਤੇਰੀ ਬਣੀ ਹੋਈ ਆ। ਆਪਾਂ ਘਰ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਕੀਤੇ ਨੇ, ਹਰੇਕ ਪ੍ਰੋਗਰਾਮ 'ਚ ਆਇਆ ਕਿ ਨਹੀਂ ਆਇਆ? ਆ ਪਹਿਲਾ ਪ੍ਰੋਗਰਾਮ ਕਰਨ ਲੱਗਿਆ, ਤੁਹਾਡਾ ਬੈਸਟ ਫਰੈਂਡ ਉਹ ਵੀ ਨਹੀਂ ਤੁਹਾਨੂੰ ਬੁਲਾਇਆ। ਕੋਈ ਨਾ, ਮੇਰੇ ਵੀ ਹਿੱਟ ਲਿਸਟ ਦੇ ਉੱਤੇ ਲਿਖੇ ਹੋਏ ਨੇ ਸਾਰੇ, ਜਿਹਨੇ ਜਿਹਨੇ ਮੈਨੂੰ ਨਹੀਂ ਬੁਲਾਇਆ, ਹਰੇਕ ਫੰਕਸ਼ਨ 'ਤੇ ਬੁਲਾਇਆ, ਜਨਮ ਦਿਨਾਂ ਦੇ ਉੱਤੇ ਵੀ ਬੁਲਾਇਆ ਹੋਇਆ ਇਹਨਾਂ ਨੂੰ। ਅਸੀਂ ਕਿਹੜਾ ਵਿਆਹ ਕਰਨਾ ਨਹੀਂ ਮੁੰਡੇ ਦਾ ਕਿਸੇ ਦਿਨ, ਸਾਲੇ ਮੈਂ ਜਦੋਂ 100 ਦੀ ਬਰਾਤ ਹੋਊਗੀ ਨਾ ਉਦੋਂ ਵੀ ਨਹੀਂ ਸਾਲਿਆਂ ਨੂੰ ਲੈ ਕੇ ਜਾਣਾ। ਨਾ ਉਦੋਂ ਕਿਵੇਂ ਨਹੀਂ ਲੈ ਕੇ ਜਾਓਗੇ, ਜਦ ਫਿਰ ਸਾਰਿਆਂ ਨੂੰ ਬੁਲਾਓਗੇ, ਫਿਰ ਛੱਡਿਆ ਵੀ ਨਹੀਂ ਜਾਣਾ ਇਹ, ਇੱਥੇ ਤਾਂ ਰਿਹਾ ਵੀ ਨਹੀਂ ਜਾਣਾ। ਰਿਹਾ ਕਿਉਂ ਨਹੀਂ ਜਾਣਾ? ਰਿਹਾ ਜਾਊਗਾ, ਅਗਲੇ 50 ਬੰਦਿਆਂ 'ਚ ਬੇਇੱਜ਼ਤੀ ਕਰਨ ਨੂੰ ਫਿਰਦੇ ਆ, ਬਈ ਤੁਸੀਂ ਤਾਂ ਯਾਰ 50 'ਚ ਵੀ ਨਹੀਂ ਆਉਂਦੇ, ਅਗਲੇ ਦੀ ਮੈਂ 250 ਬੰਦਿਆਂ 'ਚ ਬੇਇੱਜ਼ਤੀ ਕਰੂੰ, ਬਈ ਤੁਸੀਂ ਤਾਂ ਸਾਡੇ ਲਈ 250 'ਚ ਵੀ ਨਹੀਂ ਆਉਂਦੇ। ਉਹ ਸੱਦਣੇ ਪੈਣੇ ਆ, ਐਂ ਛੱਡੇ ਵੀ ਨਹੀਂ ਜਾਣੇ, ਫਿਰ ਮੂੰਹ ਮੋਟੇ ਹੋ ਜਾਣਗੇ, ਹੁਣ ਤਾਂ ਅਗਲੇ ਕੋਲ ਬਹਾਨਾ ਵੀ 50 ਤੋਂ ਵੱਧ ਬੰਦੇ ਅਸੀਂ ਕਰ ਨਹੀਂ ਸਕਦੇ। ਮੈਂ ਹੁਣੇ ਬੇਇੱਜ਼ਤੀ ਕਰਦਾ, ਦੇਖੀ ਚੱਲ ਤੂੰ ਇਹਨਾਂ ਦੀ। ਕੀ ਕਰਨ ਲੱਗੇ ਤੁਸੀਂ? ਦੇਖੀ ਦਾ ਚੱਲ। ਹੈਲੋ, ਹਾਂ ਨੂਨੂ। ਹਾਂਜੀ ਹਾਂਜੀ ਬੋਲੋ ਵੀਰੇ ਬੋਲੋ। ਅਸੀਂ ਅਮਰ ਦਾ ਵਿਆਹ ਰੱਖਿਆ ਯਾਰ। ਖੁਸ਼ ਕੀਤਾ ਜੀ ਭਾਜੀ, ਮੁਬਾਰਕਾਂ ਮੁਬਾਰਕਾਂ, ਪਾਰਟੀ ਹੋ ਗਈ। ਥੈਂਕ ਯੂ ਥੈਂਕ ਯੂ ਭਾਜੀ। ਫਿਰ ਮੈਂ ਕੋਟ ਪੈਂਟ ਸਵਾਲਵਾਂ? ਨਹੀਂ ਨਹੀਂ ਨਹੀਂ, ਮੈਂ ਤੈਨੂੰ ਇਹ ਦੱਸਿਆ, ਤੂੰ ਸਾਨੂੰ 50 'ਚ ਨਹੀਂ ਸਮਝਦਾ ਨਾ, ਅਸੀਂ ਵੀ ਨਹੀਂ ਤੈਨੂੰ ਕੁਛ ਸਮਝਦੇ। ਐਂ ਕੋ ਕਰਦਾ ਹੁੰਦਾ? ਆਪਾਂ ਕਰਦੇ ਹੁੰਦੇ।